Why are we so obsessed with this? ਕੀ ਚੱਕਰ ਹੈ, ਕਿਉਂ ਪਾਗਲਾਂ ਸੀ ਇਹਦੇ ਪਿੱਛੇ? Even when ਇਹ ਇੰਡੀਅਨ ਹੈ ਹੀ ਨਹੀਂ, ਫਿਰ ਵੀ ਇਹ ਅਲਟੀਮੇਟ ਕੰਫਰਟ ਫੂਡ ਹੈ ਸਾਡੇ ਲਈ। ਗਵਰਨਮੈਂਟ ਨੇ 38,000 ਟਨਸ ਆਫ ਮੈਗੀ ਨੂੰ 2015 ਚ ਕਿਉਂ ਬਰਨ ਕਰ ਦਿੱਤਾ ਸੀ? ਐਂਡ ਹਾਊ ਔਨ ਅਰਥ ਮੈਗੀ ਬਾਉਂਸਡ ਬੈਕ ਟੂ ਸੈਲ 190 ਪੈਕੇਟਸ ਐਵਰੀ ਸਿੰਗਲ ਸੈਕਿੰਡ ਸਿੰਸ ਦੈਨ। ਮੈਂ ਹਮੇਸ਼ਾ ਬਹੁਤ ਇੰਟਰਸਟਿਡ ਹੁੰਨੀ ਆ origin ਜਾਣਨ ਚ, ਜਿਹੜੀਆਂ ਚੀਜ਼ਾਂ ਅਸੀਂ ਕੰਜ਼ਿਊਮ ਕਰਦੇ ਆ ਉਹ ਕਿੱਥੋਂ ਆਈਆਂ, ਕਿਵੇਂ ਅੱਜ ਤੱਕ ਇੱਥੇ ਪਹੁੰਚੀਆਂ। ਸੋ ਆਈ ਐਮ ਗੋਇੰਗ ਟੂ ਐਕਸਪਲੋਰ ਇਨ ਦਿਸ ਵੀਡੀਓ ਦ ਟੈਕਨੀਕਲ, ਮਾਰਕੀਟਿੰਗ ਐਂਡ sociological history of Maggi. If you're interested, watch the full video, and in the end of this video I am going to make my favorite recipe of Maggi, which is the hostel wali Maggi. ਉਹਦੇ ਚ ਸਿਰਫ ਆਪਾਂ ਨੂੰ 3 ਚੀਜ਼ਾਂ ਚਾਹੀਦੀਆਂ, ਨਾ ਕੋਈ ਗੈਸ ਚਾਹੀਦੀ ਹੈ, ਨਾ ਕੋਈ ਹੌਟ ਕੈਟਲ ਚਾਹੀਦੀ ਹੈ, ਕੁਝ ਨਹੀਂ ਚਾਹੀਦਾ, ਸਿਰਫ ਇਹ 3 ਚੀਜ਼ਾਂ ਦੇ ਨਾਲ ਮੈਂ ਅੱਤ ਮੈਗੀ ਤੁਹਾਨੂੰ ਬਣਾ ਕੇ ਦਿਖਾਉਂਗੀ। ਲੈਟਸ ਗੈਟ ਸਟਾਰਟਡ ਵਿਦ ਦ ਵੀਡੀਓ। ਸਭ ਤੋਂ ਪਹਿਲਾਂ ਆਪਾਂ ਮੈਗੀ ਦੀ ਹਿਸਟਰੀ ਨੂੰ ਸਮਝਾਂਗੇ, ਔਰ ਜਿਹੜੇ ਲੋਕ ਹਿਸਟਰੀ ਨਹੀਂ ਜ਼ਿਆਦਾ ਪਸੰਦ ਕਰਦੇ ਤਾਂ ਸਕਿਪ ਕਰ ਜੋ ਅਗਲੇ ਸੈਗਮੈਂਟਸ ਦੇ ਵਿੱਚ, ਜਿੱਥੇ ਮੈਂ ਮੈਗੀ ਔਰ ਇੰਡੀਆ ਡਿਸਕਸ ਕਰ ਰਹੀ ਹਾਂ, ਜਾਂ ਟੈਕਨੀਕਲ ਔਰ ਮਾਰਕੀਟਿੰਗ ਬ੍ਰਿਲੀਅੰਸ ਡਿਸਕਸ ਕਰ ਰਹੀ ਹਾਂ, ਜਾਂ ਮੈਂ ਰੈਸਿਪੀ ਡਿਸਕਸ ਕਰ ਰਹੀ ਹਾਂ। ਅੱਜ ਤੋਂ ਅਪਰੋਕਸੀਮੇਟਲੀ 200 ਸਾਲ ਪਹਿਲਾਂ 1880 ਦੇ ਵਿੱਚ ਸਰਕਾਰ ਨੇ ਇਹ ਰਿਅਲਾਈਜ਼ ਕੀਤਾ ਕਿ ਇੰਡਸਟਰੀਅਲ ਰੈਵੋਲੂਸ਼ਨ ਹੋ ਰਿਹਾ ਸੀ ਇਨ ਯੂਰਪ। ਉਸ ਇੰਡਸਟਰੀਅਲ ਰੈਵੋਲੂਸ਼ਨ ਦੇ ਚੱਲਦੇ women were stepping out of the house। ਤਾਂ ਘਰ ਦੇ ਵਿੱਚ ਲੌਂਗ ਸਲੋ ਕੁਕਡ ਮੀਲਸ ਬਣਾਉਣ ਦਾ ਕਿਸੇ ਕੋਲ ਟਾਈਮ ਨਹੀਂ ਸੀਗਾ, ਜਿਹਦੇ ਕਰਕੇ ਲੋਕਾਂ 'ਚ ਨਿਊਟ੍ਰੀਸ਼ਨ ਘੱਟ ਹੋ ਰਿਹਾ ਸੀ। ਤਾਂ ਯੂਰਪੀਅਨ ਸਰਕਾਰ ਨੇ, ਸਪੈਸੀਫਿਕਲੀ ਸਵਿਸ ਗਵਰਨਮੈਂਟ ਨੇ ਆ ਭਾਈ ਨੂੰ ਬੁਲਾਇਆ ਜਿਹਦੀ ਮਿਲ ਹੁੰਦੀ ਸੀ। ਹਿਸ ਨੇਮ ਵਾਸ ਜੂਲੀਅਸ ਮੈਗੀ। ਉਹਨਾਂ ਨੇ ਕਿਹਾ, ਬਈ ਜੂਲੀਅਸ ਕੁਝ ਇਹੋ ਜਿਹਾ ਬਣਾ ਜਿਹੜਾ ਈਜ਼ੀ ਟੂ ਕੁਕ ਹੋਵੇ ਲੋਕਾਂ ਲਈ, ਪਰ ਨਿਊਟ੍ਰੀਸ਼ੀਅਸ ਵੀ ਹੋਵੇ। ਤਾਂ ਜੂਲੀਅਸ ਵਾਸ ਲਾਈਕ ਓਕੇ। ਤਾਂ ਉਹਨੇ ਕੀ ਕੀਤਾ, ਕਿ ਉਹਨੇ ਇਨਸਟੈਂਟ ਨੂਡਲ ਬਣਾਈ। ਨਾਟ ਰਾਈਟ ਨਾਓ, ਕਿਉਂਕਿ ਉਹ ਮਿਲ ਓਨਰ ਸੀਗਾ, ਉਹਨੇ ਕੁਝ ਦਾਲਾਂ ਲਿੱਤੀਆਂ, ਸਬਜ਼ੀਆਂ ਲਿੱਤੀਆਂ, ਉਹਨਾਂ ਦਾ ਪਾਊਡਰ ਬਣਾ ਕੇ ਉਹਨਾਂ ਨੂੰ ਇਨਸਟੈਂਟ ਸੂਪਸ ਬਣਾਤਾ। ਤਾਂ ਤੁਸੀਂ ਉਹ ਪਾਊਡਰ ਲਓ, ਉਸ ਚ ਗਰਮ ਪਾਣੀ ਪਾਓ, ਉਹ ਲੋਕ ਯੂਰਪ ਚ ਪੀਣ ਲੱਗੇ। ਨਿਊਟ੍ਰੀਸ਼ੀਅਸ ਪ੍ਰੋਬਲਮ ਤਾਂ ਹੋ ਗਈ ਸੋਲਵ ਉਸ ਟਾਈਮ ਤੇ, ਪਰ ਇੱਕ ਹੋਰ ਪ੍ਰੋਬਲਮ ਉਸ ਵੇਲੇ ਅਰਾਈਜ਼ ਹੋਈ, ਜਿਹੜੀ ਸੀ ਬਲੈਂਡਨੈਸ ਦੀ। ਇੰਨਾ ਫੋਕਾ ਖਾਣਾ ਸੀਗਾ that people did not enjoy having it। ਫਿਰ ਜੂਲੀਅਸ ਨੇ ਸੋਚਿਆ ਕਿ ਯਾਰ ਆਪਾਂ ਇਹਨੂੰ ਥੋੜਾ ਬੈਟਰ ਕਰਦੇ ਆਂ, ਔਰ ਉਹਨੇ ਬਣਾਇਆ ਇੱਕ ਟੇਸਟ ਮੇਕਰ। ਤੁਸੀਂ ਜਿਹੜਾ ਨਿਊਟ੍ਰੀਸ਼ੀਅਸ ਸੂਪ ਹੈ ਆਪਣਾ ਉਹ ਲਿੱਤਾ, ਉਸ ਚ ਉਹ ਪਾਇਆ, ਉਹਨੂੰ ਘੁਮਾਇਆ, ਔਰ ਉਹਦਾ ਟੇਸਟ ਬੈਟਰ ਹੋ ਗਿਆ। ਐਂਡ ਟੇਸਟ ਮੇਕਰ ਤੁਸੀਂ ਸੋਚ ਰਹੇ ਹੋਗੇ ਕਿ ਆਹ ਟੇਸਟ ਮੇਕਰ ਹੋਊਗਾ, ਲੇਕਿਨ 1880 ਚ ਆਹ ਟੇਸਟ ਮੇਕਰ ਨਹੀਂ ਸੀ, ਪਾਊਡਰ ਵਾਲਾ ਨਹੀਂ ਸੀ। ਜੋ ਮੈਗੀ ਨੇ ਕੱਢਿਆ ਸੀਗਾ ਉਹ ਸੀਗਾ ਆਹ ਲਿਕੁਇਡ ਟੇਸਟ ਮੇਕਰ। ਇਹ ਬਹੁਤ ਸੌਲਟੀ, ਸੇਵਰੀ, ਸੋਏ ਸੌਸੀ ਸੀਗਾ। ਸੋਏ ਸੌਸ ਨਹੀਂ ਹੈ, ਪਰ ਸੋਏ ਸੌਸੀ ਸੀਗਾ। ਤਾਂ ਜਦ ਇਹਨੂੰ ਪਾ ਦਿੰਦੇ ਸੀ ਸੂਪ ਚ ਤਾਂ ਬਹੁਤ ਡਿਲੀਸ਼ੀਅਸ ਬਣ ਜਾਂਦੇ ਸੀ। ਮੰਨੋਗੇ ਨਹੀਂ ਕਿ ਜੇ ਤੁਸੀਂ ਸਵਿਟਜ਼ਰਲੈਂਡ, ਜਿੱਥੇ ਮੈਗੀ ਬਣੀ ਹੈ, ਜਿੱਥੋਂ ਦੀ ਇਹ ਕੰਪਨੀ, ਉੱਥੇ ਜਾਓਗੇ, ਤੁਹਾਨੂੰ ਮੈਗੀ ਨੂਡਲ ਨਹੀਂ ਦਿਖੇਗੀ ਜਿਵੇਂ ਆਪਾਂ ਨੂੰ ਇੰਡੀਆ ਚ ਮੈਗੀ ਇੰਸਟੈਂਟ ਨੂਡਲ ਇਜ਼ ਇਕੁਅਲ ਟੂ ਮੈਗੀ। ਇਹ ਕੰਮ ਨਹੀਂ ਹੈ ਉੱਥੇ ਹਰ ਘਰ ਚ ਤੁਹਾਨੂੰ ਆਹ ਮਿਲਦਾ। ਸਾਲਟ ਦੇ ਨਾਲ ਜਰਮਨੀ, ਸਵਿਟਜ਼ਰਲੈਂਡ ਦੇ ਵਿੱਚ ਇਹ ਤੁਹਾਨੂੰ ਪਿਆ ਮਿਲੂਗਾ ਹੀ ਮਿਲੂਗਾ। ਪੀਪਲ ਯੂਜ਼ ਇਟ till today and this is what Maggi sells the most there। ਜੂਲੀਅਸ ਮੈਗੀ ਨੇ ਇਹ ਕੱਢਤਾ। ਉਸ ਤੋਂ ਬਾਅਦ ਉਹਨੇ ਕੀ ਕੀਤਾ, ਇਹਨੂੰ ਹੀ ਸੋਲਿਡਿਫਾਈ ਕਰਕੇ ਇਹਦੇ ਛੋਟੇ-ਛੋਟੇ ਕਿਊਬ ਬਣਾਤੇ, ਜਿਹੜੇ ਅੱਜ ਕੱਲ ਆਪਾਂ ਸੂਪ ਚ ਪਾਉਂਦੇ ਆ, ਜਿਹਨਾਂ ਨੂੰ ਆਪਾਂ ਬੁਲੀਅਨ ਕਿਊਬਸ ਕਹਿੰਦੇ ਆ। 1912 ਦੇ ਵਿੱਚ ਜੂਲੀਅਸ ਮੈਗੀ ਦੀ ਡੈਥ ਹੋ ਗਈ, ਔਰ ਇੱਕ ਦੂਜੀ ਕੰਪਨੀ ਸੀ ਉਸ ਟਾਈਮ ਤੇ, ਬਹੁਤ ਵੱਡੀ ਕੰਪਨੀ, ਨੈਸਲੇ। ਉਹਨੇ ਦੇਖਿਆ ਕਿ ਬਈ ਬਹੁਤ ਇਹਨਾਂ ਦਾ ਚੱਲਦਾ ਇਨਸਟੈਂਟ ਫੂਡਸ ਵਾਲਾ ਕੰਮ, ਤੇ ਆਪਾਂ ਮੈਗੀ ਨੂੰ ਕਰ ਲੈਂਦੇ ਆ ਟੇਕ ਓਵਰ। ਤਾਂ ਨੈਸਲੇ ਨੇ 1912 ਦੇ ਵਿੱਚ ਮੈਗੀ ਨੂੰ ਆਪਣੇ ਅੰਦਰ ਐਜ਼ ਅ ਪਾਰਟ ਇਨਕਲੂਡ ਕਰ ਲਿਆ। ਫਿਰ ਇਹ ਇੰਡੀਆ ਕਿਵੇਂ ਪਹੁੰਚੀ? ਅਪਰੋਕਸੀਮੇਟਲੀ 1920s ਕਿ 1940s ਦੇ ਵਿੱਚ ਨੈਸਲੇ ਨੇ ਇੰਡੀਆ ਦੇ ਵਿੱਚ ਕਦਮ ਲਿੱਤਾ ਇਨ ਦ ਮਾਰਕੀਟ, ਐਂਡ ਉਸ ਟਾਈਮ ਤੇ ਇਹ ਦੁੱਧ ਦੇ ਪ੍ਰੋਡਕਟਸ ਵੇਚਦੇ ਸੀਗੇ। ਤਾਂ ਇਹਨਾਂ ਨੇ ਆਪਣਾ ਟਰਸਟ ਲੋਕਾਂ 'ਚ ਬਿਠਾ ਲਿਆ ਸੀਗਾ। ਔਰ 1980 ਦੇ ਵਿੱਚ ਇੰਡੀਆ ਦੇ ਵਿੱਚ ਉਹੀ ਰੈਵੋਲੂਸ਼ਨ ਆ ਰਹੀ ਸੀ ਜੋ 1880s 'ਚ ਯੂਰਪ 'ਚ ਆਈ ਸੀ। Women were going out of the house. Now I will call this segment Maggi and India, the relationship of Maggi and India। ਇੰਡੀਆ ਦੇ ਵਿੱਚ ਮੈਗੀ ਇੱਕ ਬਹੁਤ nuanced subject ਹੈ ਕੰਫਰਟ ਫੂਡ, ਹਰ ਵੇਲੇ ਅਸੀਂ ਖਾਂਦੇ ਆ, ਬਟ ਵੀ ਵਿਲ ਐਕਸਪਲੋਰ ਇਟ ਇਨ ਅ ਮਚ ਡੀਪਰ ਡੀਟੇਲ। ਜਦ ਇਹ ਇੰਡੀਆ ਆ ਗਏ ਸੀ, ਨੈਸਲੇ ਵਾਲਿਆਂ ਦਾ ਟਰਸਟ ਸੀਗਾ। ਇਨ ਦ 1980s ਦੇ ਆਰ ਲਾਈਕ women are going out of the house, they are working। ਇੰਡੀਆ ਨੂੰ ਵੀ ਇਨਸਟੈਂਟ ਮੀਲਸ ਦੀ ਲੋੜ ਹੈ, ਔਰ ਉਹਨਾਂ ਨੇ ਉਸ ਟਾਈਮ ਤੇ ਇਨਸਟੈਂਟ ਨੂਡਲਸ ਕੱਢੀਆਂ। ਬਾਕੀ ਕੰਟਰੀਜ਼ 'ਚ ਵੀ ਕੱਢੀਆਂ, ਲੇਕਿਨ ਬਾਕੀ ਕੰਟਰੀਜ਼ ਦੇ ਵਿੱਚ ਬਿਕੋਜ਼ ਇਨਸਟੈਂਟ ਨੂਡਲਸ ਦਾ ਆਲਰੇਡੀ ਕਲਚਰ ਸੀਗਾ, ਬਹੁਤ ਲੋਕਲ ਬ੍ਰਾਂਡਸ, ਜੇ ਇੰਡੋਨੇਸ਼ੀਆ, ਥਾਈਲੈਂਡ ਵਗੈਰਾ ਦੇਖੋ, ਮਾਮਾ ਨੂਡਲਸ, ਇੰਡੋਮੀ, ਇਹ ਆਲਰੇਡੀ ਉੱਥੇ ਚੱਲ ਰਹੇ ਸੀਗੇ। ਤਾਂ ਮੈਗੀ ਆਪਣਾ ਬਹੁਤ ਜ਼ਿਆਦਾ ਹੋਂਦ ਬਣਾ ਨਹੀਂ ਪਾਈ ਜੋ ਇੰਡੀਆ 'ਚ ਕਰ ਪਾਈ। ਇੰਡੀਆ ਦੇ ਵਿੱਚ ਕੋਈ ਇਨਸਟੈਂਟ ਨੂਡਲਸ ਦਾ ਐਵੇਂ ਪ੍ਰੀਵੈਲੈਂਟ ਬ੍ਰਾਂਡ ਨਹੀਂ ਸੀ ਮਾਸ ਮਾਰਕੀਟ ਦੇ ਲਈ। ਇੰਡੀਆ ਦੇ ਵਿੱਚ ਤੁਹਾਨੂੰ ਕਿਰਿਆਨੇ ਸਟੋਰ ਤੋਂ ਮਿਲਦੀਆਂ ਸੀਗੀਆਂ ਚੀਜ਼ਾਂ, ਔਰ ਕਿਰਿਆਨੇ ਸਟੋਰ ਜਾ ਕੇ ਆਪਾਂ ਸਾਰਿਆਂ ਨੂੰ ਪਤਾ
ਆਪਾਂ ਇਹ ਨਹੀਂ ਕਹਿੰਦੇ ਸੀ ਅੰਕਲ ਜੀ ਇਨਸਟੈਂਟ ਨੂਡਲ ਦੇ ਦਿਓ, ਆਪਾਂ ਇਹ ਕਹਿੰਦੇ ਸੀ ਕਿ ਮੈਗੀ ਦੇ ਦਿਓ। ਲੇਕਿਨ ਕਿਵੇਂ ਇੰਨਾ ਪਾਗਲਪਨ ਹੋਇਆ ਕਿਵੇਂ? ਇੱਕ ਸੋਸ਼ੀਓਲੋਜੀਕਲ ਕਨਸੈਪਟ ਹੈ ਗਲੋਕਲਾਈਜੇਸ਼ਨ। ਜਦ ਇੱਕ ਗਲੋਬਲ ਪ੍ਰੋਡਕਟ ਇੱਕ ਲੋਕਲ ਕਲਚਰ ਦੇ ਵਿੱਚ ਐਵੇਂ ਸਮਾ ਜਾਂਦਾ ਹੈ ਕਿ ਉਹ ਤੁਹਾਨੂੰ ਆਪਣਾ ਹੀ ਲੱਗਣ ਲੱਗ ਜਾਂਦਾ ਹੈ। ਨੀਚੇ ਕਮੈਂਟ ਕਰਕੇ ਦੱਸਿਓ ਕਿੰਨੇ ਲੋਕਾਂ ਨੂੰ ਪਤਾ ਸੀਗਾ ਕਿ ਮੈਗੀ ਇੰਡੀਅਨ ਨਹੀਂ ਹੈ, ਮੈਗੀ ਸਵਿਸ ਚੀਜ਼ ਹੈ। ਸਵਿਸ ਚੀਜ਼ ਨਹੀਂ, ਸਵਿਸ ਚੀਜ਼ ਹੈ। ਜਦ ਇੰਡੀਅਨ ਮਾਰਕੀਟ ਚ ਆਏ ਇਹਨਾਂ ਨੇ ਇਹ ਨੂਡਲ ਤੇ ਕੰਮ ਨਹੀਂ ਕੀਤਾ। ਇਹ ਤਾਂ ਨੂਡਲ ਸੀਗੀ, ਨਾਰਮਲ ਨੂਡਲ। ਇਹਦੀ ਜੋ ਟੈਕਨੋਲੋਜੀਕਲ ਬ੍ਰਿਲੀਅੰਸ ਹੈ ਇਸ ਨੂਡਲ ਦੀ, ਮੈਂ ਪਾਰਟ 3 ਚ ਗੱਲ ਕਰੂੰਗੀ, ਸੋ ਕੀਪ ਵਾਚਿੰਗ ਦ ਵੀਡੀਓ। ਇਹਨਾਂ ਨੇ ਕੀ ਕੀਤਾ, ਜਿਹੜਾ ਟੇਸਟ ਮੇਕਰ ਸੀਗਾ ਨਾ ਨੈਸਲੇ ਨੇ, ਇਸ ਤੇ ਕੰਮ ਕੀਤਾ। ਨੈਸਲੇ ਦੇ ਲੋਕ ਆਏ ਇੰਡੀਆ, ਜਦ ਉਹਨਾਂ ਨੇ ਲਾਂਚ ਕਰਨੀ ਸੀ, ਉਹਨਾਂ ਨੇ ਸਾਡੀ ਇੰਡੀਅਨ ਨਮਕਦਾਨੀ ਨੂੰ ਸਟੱਡੀ ਕੀਤਾ, ਉਹਦੇ ਅੰਦਰ ਪਏ ਹੋਏ ਸਪਾਈਸਸ ਨੂੰ ਸਟੱਡੀ ਕੀਤਾ। ਜੀਰਾ, ਗਰਮ ਮਸਾਲਾ, ਧਨੀਆ ਪਾਊਡਰ, ਨਮਕ, ਲਾਲ ਮਿਰਚ, ਹਲਦੀ, ਇਹਨਾਂ ਸਾਰੀਆਂ ਨੂੰ ਉਹਨਾਂ ਨੇ ਸਟੱਡੀ ਕੀਤਾ ਇਸ ਟੇਸਟ ਮੇਕਰ ਨੂੰ ਬਣਾਉਣ ਲਈ। ਰੈਸਿਪੀ ਇਹਦੀ ਕਿਸੇ ਨੂੰ ਨਹੀਂ ਪਤਾ, ਇਟਸ ਅਗੇਨ ਲਾਈਕ ਕੋਕ ਸਟੋਰਡ ਸਮਵੇਅਰ ਇਨ ਅ ਵਾਲਟ। ਦੂਜੀ ਚੀਜ਼ ਉਹਨਾਂ ਨੇ ਨੋਟਿਸ ਕੀਤੀ ਕਿ ਇੰਡੀਅਨਸ ਨਾ ਜਦ ਈਵਨਿੰਗ ਸਨੈਕਸ ਵਗੈਰਾ ਖਾਂਦੇ ਨੇ ਨਾ, ਉਹਨਾਂ ਨੂੰ ਇਹ ਚਾਟ ਚੂਟ ਬਹੁਤ ਪਸੰਦ ਹੈ। ਹੁਣ ਚਾਟ ਚੂਟ ਇਜ਼ ਅ ਕੰਬੀਨੇਸ਼ਨ ਆਫ 3 things, it's sweet, it's spicy, it is sour। ਤਾਂ ਉਹਨਾਂ ਨੇ ਟੇਸਟ ਮੇਕਰ ਬਣਾਉਂਦੇ ਹੋਏ ਦੂਜੀ ਆ ਚੀਜ਼ ਦਾ ਧਿਆਨ ਰੱਖਿਆ। ਤੀਸਰੀ ਟੇਸਟ ਮੇਕਰ ਬਣਾਉਂਦੇ ਹੋਏ ਉਹਨਾਂ ਨੇ ਇੱਕ ਚੀਜ਼ ਦਾ ਧਿਆਨ ਰੱਖਿਆ ਜੋ ਬ੍ਰਿਲੀਅੰਟ ਹੈ। ਜਦ ਤੁਸੀਂ ਸਾਊਥ ਈਸਟ ਏਸ਼ੀਅਨ ਨੂਡਲਸ ਖਾਂਦੇ ਹੋ, ਵੀਅਤਨਾਮ, ਥਾਈਲੈਂਡ ਐਂਡ ਐਵਰੀਥਿੰਗ, ਤੁਸੀਂ ਜਦ ਵੀ ਉੱਥੇ ਬ੍ਰੌਥ ਉਹਨਾਂ ਦੀ ਬਣਾਓਗੇ ਨਾ ਇੰਸਟੈਂਟ ਨੂਡਲਸ ਦੀਆਂ, ਇਹ ਦੇਖਣਾ ਕਿ ਜਿਹੜੀ ਹੁੰਦੀ ਹੈ ਥੋੜੀ ਪਾਣੀ ਪਾਣੀ ਹੁੰਦੀ ਹੈ। ਤੁਹਾਨੂੰ ਉਹਨਾਂ ਮਜ਼ਾ ਨਹੀਂ ਆਉਂਦਾ ਜਿੰਨਾ ਮੈਗੀ ਚ ਆਉਂਦਾ। ਮੈਗੀ ਦੇ ਲੋਕਾਂ ਨੇ ਰਿਅਲਾਈਜ਼ ਕੀਤਾ ਕਿ ਇੰਡੀਅਨਸ ਜਿਹੜੇ ਨੇ ਨਾ ਡਰਾਈ ਫੂਡ ਨਹੀਂ ਖਾਂਦੇ, ਉਹ ਕਰੀਜ਼ ਖਾਂਦੇ ਆ। ਜਿਹੜੀਆਂ ਇੰਡੀਅਨ ਕਰੀਜ਼ ਹੁੰਦੀਆਂ ਨੇ ਉਹ ਥਿਕ ਹੁੰਦੀਆਂ। ਤਾਂ ਉਹਨਾਂ ਨੇ ਕਿਆ ਕੀਤਾ, ਇਸ ਟੇਸਟ ਮੇਕਰ ਦੇ ਵਿੱਚ ਆਪਣੇ ਇੰਡੀਅਨ ਸਪਾਈਸਿਸ ਪਾਏ, ਖੱਟਾ ਮਿੱਠਾ ਤਿੱਖਾ ਪਾਇਆ, ਬਟ ਵਾਟ ਦੇ ਡਿਡ ਵਾਸ ਦੇ ਐਡਿਡ wheat to it, they added gluten to it, they added, ਮੈਨੂੰ ਨਹੀਂ ਪਤਾ ਐਗਜ਼ੈਕਟ ਰੈਸਿਪੀ, ਬਟ they added thickeners to it, ਕਿ ਜਦ ਇਹਦੇ ਤੋਂ ਤੁਸੀਂ ਗ੍ਰੇਵੀ ਬਣਾਓ ਉਹ ਥੋੜੀ ਥਿਕ ਗ੍ਰੇਵੀ ਬਣੇ, ਉਹ ਪਾਣੀ ਪਾਣੀ ਗ੍ਰੇਵੀ ਨਾ ਬਣੇ। ਸੋ ਇੰਸਟੈਂਟਲੀ ਇਟ adapted itself to the Indian palate। ਤਾਂ ਹੀ ਅਸੀਂ ਹਲੇ ਵੀ ਮੈਗੀ ਵੱਲ ਖਿੱਚੇ ਚਲੇ ਜਾਂਦੇ ਆ, ਕਿਉਂਕਿ ਇਹ ਚੀਜ਼ ਕਮਾਲ ਕਰਦੀ ਹੈ ਜਿਹੜੀ ਸਾਡੀ ਇੰਡੀਅਨ ਜ਼ਬਾਨ ਲਈ ਬਣੀ ਹੈ ਸਪੈਸੀਫਿਕਲੀ। ਹੁਣ ਨੈਕਸਟ ਚੀਜ਼ ਜੋ ਇੰਡੀਆ ਦੇ ਵਿੱਚ ਆਪਾਂ ਨੂੰ ਦੇਖਣ ਮਿਲਦੀ ਹੈ, ਪਹਾੜਾਂ ਵਾਲੀ ਮੈਗੀ। ਵਾਟ ਇਜ਼ ਪਹਾੜਾਂ ਵਾਲੀ ਮੈਗੀ? ਹਾਊ ਡਿਡ ਮੈਗੀ ਬਿਕਮ ਸਿਨੋਨਿਮਸ ਵਿਦ ਮਾਊਂਟੇਨਸ ਇਨ ਇੰਡੀਆ? ਇਹਦੇ ਪਿੱਛੇ ਵੀ ਇੱਕ ਸੋਸ਼ੀਓਲੋਜੀਕਲ ਕਨਸੈਪਟ ਹੈ। ਲੇਕਿਨ ਦੂਜੀ ਚੀਜ਼ ਜਿਹੜੀ ਹੈ ਉਹ ਹੈ ਲੌਜਿਸਟਿਕਲ ਪ੍ਰੋਬਲਮਸ। ਹੁਣ ਪਹਾੜਾਂ ਦੇ ਵਿੱਚ LPG ਲੈ ਕੇ ਜਾਣਾ, ਗੈਸ ਲੈ ਕੇ ਜਾਣਾ ਬੜਾ ਔਖਾ ਸੀਗਾ। ਸੋ ਜਿੱਥੇ ਮੈਗੀ ਸੀ ਛੇਤੀ 2 ਮਿੰਟ ਚ ਬਣ ਜਾਂਦੀ ਸੀ। ਜਦ ਪਹਾੜਾਂ ਤੇ ਮੈਗੀ ਪਹੁੰਚਣੀ ਸ਼ੁਰੂ ਹੋਈ, ਇਟ ਬਿਕੇਮ ਅ ਵੈਰੀ ਈਜ਼ੀ ਟੂ ਕੰਜ਼ਿਊਮ ਮੀਲ। ਫਿਰ ਜਦ ਟਰੈਵਲਰਸ ਗਏ, ਲੋਕ ਗਏ, ਉੱਥੇ ਉਹਨਾਂ ਨੇ ਇਕੱਠੇ ਹੋ ਕੇ ਗਰੁੱਪ ਦੇ ਵਿੱਚ ਮੈਗੀ ਐਂਡ ਚਾਹ ਖਾਣੀ ਪੀਣੀ ਸ਼ੁਰੂ ਕੀਤੀ। ਜਦ ਤੁਸੀਂ ਇਕੱਠੇ ਠੰਡ ਦੇ ਵਿੱਚ ਆਪਣੇ ਫਰੈਂਡਸ ਨਾਲ ਬੈਠ ਕੇ ਇੱਕ ਬੋਲ ਆਫ ਮੈਗੀ ਸ਼ੇਅਰ ਕਰਦੇ ਹੋ, ਇੱਕ ਗਰਮ ਬੋਲ ਠੰਡ ਦੇ ਵਿੱਚ ਚਾਹ ਦੇ ਨਾਲ ਮੈਗੀ ਸ਼ੇਅਰ ਕਰਦੇ ਹੋ, ਇਸ ਨੂੰ ਕਹਿੰਦੇ ਕਲੈਕਟਿਵ ਐਫਰਵੈਸੈਂਸ। ਇਟਸ ਅ ਸੋਸ਼ੀਓਲੋਜੀਕਲ ਕਨਸੈਪਟ ਕਿ ਜਦ ਤੁਸੀਂ ਇਹ ਸਾਰਾ ਖਾਂਦੇ ਹੋ ਤਾਂ ਇਕੱਠੇ ਤੁਸੀਂ ਐਕਸਪੀਰੀਅੰਸ ਕਰਦੇ ਹੋ that feeling of warmth and that's why you enjoy it more। ਤਾਂ ਹੀ ਤੁਸੀਂ ਕਿਸੇ ਵੀ ਪਹਾੜ ਤੇ ਚਲੇ ਜਾਓ ਅੱਜ ਦੀ ਡੇਟ ਦੇ ਵਿੱਚ ਇੰਡੀਆ 'ਚ, ਇਹ ਹੋ ਹੀ ਨਹੀਂ ਸਕਦਾ ਕਿ ਤੁਹਾਨੂੰ ਮੈਗੀ ਨਾ ਮਿਲੇ। ਔਰ ਦੂਜੀ ਚੀਜ਼, ਇਹ ਹੋ ਹੀ ਨਹੀਂ ਸਕਦਾ ਕਿ ਤੁਸੀਂ ਖਾਏ ਬਿਨਾ ਵਾਪਸ ਆ ਜਾਓ। We come to part 3 of this video, which is the science of the noodles. What makes it unforgettable? ਇਹਨੂੰ ਬਣਾਉਣ ਦੇ ਵਿੱਚ ਕਿਆ ਟੈਕਨੋਲੋਜੀਕਲ ਜੀਨੀਅਸ ਹੈ। ਜੇ ਤੁਸੀਂ ਇਹਨੂੰ ਦੇਖੋਗੇ ਨਾ, ਤੁਸੀਂ ਕਹੋਗੇ ਕਿ ਯਾਰ ਇਹ ਨੂਡਲ ਹੈ। ਜਿਹੜੀਆਂ ਦੂਜੀ ਨੂਡਲਸ ਹੁੰਦੀਆਂ ਨੇ ਉਹ ਕਿਉਂ ਨਹੀਂ 2 ਮਿੰਟ ਚ ਉਬਲ ਜਾਂਦੀਆਂ, ਇਹੀ ਕਿਉਂ 2 ਮਿੰਟ ਚ ਉਬਲਦੀ ਹੈ? ਚੱਕਰ ਆਂਦਾ ਹੈ ਨੈਸਲੇ ਦੀ ਟੈਕਨੀਕ ਜਿਹੜੀ ਉਹਨਾਂ ਨੇ ਅਡਾਪਟ ਕੀਤੀ, ਫਲੈਸ਼ ਫਰਾਈਂਗ ਦੀ। ਫਲੈਸ਼ ਫਰਾਈਂਗ ਚ ਕਿਆ ਹੁੰਦਾ, ਤੁਸੀਂ ਪਹਿਲਾਂ ਇਹਨਾਂ ਨੂੰ ਸਟੀਮ, ਨੂਡਲ ਬਣਾਓ, ਉਹਨੂੰ ਸਟੀਮ ਕਰ ਲਓ। ਸਟੀਮ ਕਰਕੇ ਉਹਨੂੰ ਫਰਾਈ ਕਰੋ ਬਹੁਤ ਹਾਈ ਟੈਂਪਰੇਚਰ ਦੇ ਵਿੱਚ, ਸਿਰਫ 45 ਸੈਕਿੰਡਸ ਲਈ। ਜਦ ਤੁਸੀਂ ਉਹ ਸਟੀਮਡ ਨੂਡਲ ਨੂੰ ਫਰਾਈ ਕਰਦੇ ਹੋ ਨਾ, ਤੇ ਇਹਦੇ ਵਿੱਚ ਯੂ ਕੈਂਟ ਸੀ ਇਟ, ਬਟ ਲਾਈਕ ਟਾਈਨੀ ਮਾਈਕਰੋਸਕੋਪਿਕ ਹੋਲਸ ਬਣ ਜਾਂਦੇ ਨੇ। ਫਿਰ ਕਿਆ ਹੁੰਦਾ ਕਿ ਜਦ ਆਪਾਂ ਇਹਨੂੰ ਬੋਇਲ ਕਰੀਏ, ਇਹਨਾਂ ਨੂੰ ਗਰਮ ਪਾਣੀ ਚ ਪਾਈਏ, ਉਹ ਹੋਲਸ ਦੇ ਥਰੂ ਗਰਮ ਪਾਣੀ ਇਹਨਾਂ ਨੂਡਲਸ ਨੂੰ ਐਕਸਪੈਂਡ ਕਰ ਦਿੰਦਾ ਹੈ ਔਰ ਇਹ ਵਾਪਸ ਆਪਣੀ ਨਾਰਮਲ ਸ਼ੇਪ ਲੈ ਲੈਂਦੀ ਹੈ। ਦੂਸਰੀ ਚੀਜ਼ ਹੈ ਬਲਿਸ ਪੁਆਇੰਟ ਦੀ। ਮੈਂ ਕੋਕ ਵਾਲੀ ਵੀਡੀਓ 'ਚ ਵੀ ਗੱਲ ਕੀਤੀ ਸੀ ਬਲਿਸ ਪੁਆਇੰਟ ਦੀ। ਜਿਹੜਾ ਟੇਸਟ ਮੇਕਰ ਹੈ, ਦੇ ਵਰ ਯੂਜ਼ਿੰਗ ਬਿਫੋਰ 2015 ਕ੍ਰਾਈਸਿਸ, ਮੈਗੀ ਯੂਜ਼ ਕਰ ਰਿਹਾ ਸੀ ਇਸ ਦੇ ਵਿੱਚ MSG, ਮੋਨੋਸੋਡੀਅਮ ਗਲੂਟਾਮੇਟ। ਹੁਣ ਉਹ ਕੀ ਕਰਦਾ ਹੈ, MSG ਤੁਹਾਡਾ 5th ਸੈਂਸ ਨੂੰ ਜਗਾ ਦਿੰਦਾ। ਪਤਾ ਹੈ ਨਾ, ਜੀਭ ਦੇ ਉੱਪਰ 4 ਟੇਸਟ ਆਉਂਦੇ ਨੇ, ਸਵੀਟ, ਸਾਵਰ, ਬਿਟਰ, ਸੌਲਟੀ। ਜਿਹੜੀ ਪੰਜਵੀਂ ਹੈ ਉਹਨੂੰ ਕਹਿੰਦੇ ਆ ਉਮਾਮੀ। We will come to part 4 of this video where we will discuss what happened to Maggi in 2015
ਕਿਉਂ ਬੈਨ ਲੱਗਿਆ ਸੀ, ਕਿਉਂ ਜਲਾਤੀ ਸੀ ਔਰ ਮੈਗੀ ਨੇ ਕਿਆ ਕੀਤਾ ਕਿ ਉਹ ਵਾਪਸ ਅੱਜ 190 ਪੈਕੇਟ ਪਰ ਸੈਕਿੰਡ ਵੇਚ ਰਹੀ ਹੈ। 2015 ਦੇ ਵਿੱਚ ਇੱਕ FSSAI ਆਫੀਸਰ ਨੇ ਪਾਇਆ ਕਿ ਜਿੱਥੇ ਲੈਡ ਇਹਦੇ ਚ 1 ਪੁਆਇੰਟ ਸਮਥਿੰਗ ਹੋਣਾ ਚਾਹੀਦਾ ਸੀ, ਉਹ 17x ਲੈਡ ਸੀਗਾ ਇਸ ਟੇਸਟ ਮੇਕਰ ਦੇ ਵਿੱਚ। ਪਹਿਲਾਂ ਮੈਗੀ ਨੇ ਕੀਤਾ ਰਿਫਿਊਟ ਕਲੇਮ ਕਿ ਨਹੀਂ, ਇਹੋ ਜੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਬੱਚਿਆਂ ਨੂੰ ਲੈਡ ਨਹੀਂ ਖਿਲਾ ਰਹੇ, ਬਟ ਮੈਗੀ ਨਿਊ ਕਿ ਅਗਰ ਇੱਕ ਵਾਰ ਉਹਨਾਂ ਦਾ ਟਰਸਟ ਟੁੱਟ ਗਿਆ ਤਾਂ ਉਹ ਇਹ ਟਰਸਟ ਵਾਪਸ ਨਹੀਂ ਲੈ ਕੇ ਆ ਸਕਦੇ। ਤਾਂ ਉਹਨਾਂ ਨੇ ਆਪਣੇ ਸਾਰੇ ਮਾਲ ਨੂੰ ਵਾਪਸ ਬੁਲਾ ਲਿਆ ਔਰ ਮੈਗੀ ਸ਼ੈਲਫਾਂ ਤੋਂ ਚੱਕੀ ਗਈ, ਬੈਨ ਹੋ ਗਈ। ਹੁਣ ਮੈਗੀ ਚ ਐਕਚੁਅਲੀ ਲੈਡ ਆ ਕਿੱਥੋਂ ਰਿਹਾ ਸੀਗਾ? ਜਿਹੜੇ ਮਸਾਲੇ ਮੈਗੀ ਯੂਜ਼ ਕਰ ਰਿਹਾ ਸੀਗਾ ਨਾ, ਜਿਹੜੇ ਟੇਸਟ ਮੇਕਰ ਚ ਯੂਜ਼ ਹੋ ਰਹੇ ਸੀਗੇ, ਇਹਨਾਂ ਚ ਸੀਗਾ ਲੈਡ। ਹੁਣ ਇਹ ਲੈਡ ਕਿੱਥੋਂ ਆਇਆ? ਇਜ਼ ਬਿਕੋਜ਼ ਜਿਹੜੀ ਆਪਣੀ ਸੋਇਲ ਹੈ ਉਹਦੇ ਅੰਦਰ ਲੈਡ ਸੀ। ਜਿੱਥੇ ਇੰਡੀਆ ਚ ਆਪਣੀ ਵੀ ਆਲ ਨੋ ਦ ਕੰਡੀਸ਼ਨ ਆਫ ਆਰ ਸੋਇਲ, ਉਸ ਸੋਇਲ ਚ ਲੈਡ ਸੀਗਾ ਔਰ ਉਹ ਮਸਾਲਿਆਂ ਚ ਆਇਆ, ਮਸਾਲਿਆਂ ਚ ਉਹ ਟੇਸਟ ਮੇਕਰ ਤੇ ਗਿਆ। ਤਾਂ 38,000 ਟਨ ਮੈਗੀ ਨੂੰ ਉਸ ਟਾਈਮ ਤੇ ਜਲਾਇਆ ਗਿਆ। ਇਟ ਵਾਸ ਵਾਈਟ ਆਫ ਦ ਸ਼ੈਲਫਸ ਐਂਡ ਆਈ ਰਿਮੈਂਬਰ ਜਦ ਇਹ ਹੋਇਆ ਸੀਗਾ ਤਾਂ ਅਸੀਂ ਪੁੱਛਦੇ ਹੁੰਦੇ ਸੀ, ਯਾਰ ਤੇਰੇ ਕੋਲ ਮੈਗੀ ਦਾ ਪੁਰਾਣਾ ਪੈਕੇਟ ਪਿਆ, ਪੁਰਾਣਾ ਪੈਕੇਟ ਪਿਆ। ਮੇਰੇ ਇੱਕ ਦੋਸਤ ਕੋਲ ਕਿਤੇ ਪੁਰਾਣੇ ਮੈਗੀ ਦੇ ਪੈਕੇਟ ਪਏ ਸੀਗੇ ਐਂਡ ਅਸੀਂ ਬਣਾ ਕੇ ਖਾਏ ਐਂਡ ਇਟ ਵਾਸ ਲਾਈਕ such a big thing for us to be able to enjoy Maggi again. From 80% market share, overnight Maggi ਦਾ 0% market share ਹੋ ਗਿਆ ਸੀਗਾ। This happened in June 2015. Maggi ਨਵੰਬਰ 2015 after like what 5-6 months came back to the shelves. ਹੁਣ ਇਹ ਜਿਹੜਾ ਨਵੰਬਰ 'ਚ ਵਾਪਸ ਆਈ, ਇਹਨਾਂ ਨੇ ਕਿਆ ਕੀਤਾ ਕਿ immediately within the next few months ਇਹਨਾਂ ਦੇ 60% ਸ਼ੇਅਰ ਵਾਪਸ ਆ ਗਿਆ। Imagine wiped out from the shelves, lead poisoning, people hating on it, and then suddenly coming back and still restoring to its 60% market share. Maggi ਨੇ ਕਿਆ ਕੀਤਾ, ਜਦ ਇਹ ਵਾਪਸ ਆਏ ਇਹਨਾਂ ਨੇ ਕੈਂਪੇਨ ਚਲਾਈ we missed you too ਦੀ, ਔਰ ਉਹਨਾਂ ਨੇ ਵੱਡੇ ਵੱਡੇ ਸੈਲੀਬ੍ਰਿਟੀਜ਼ ਨਹੀਂ ਹਾਇਰ ਕੀਤੇ, ਕੋਈ ਹਾਇਰ ਨਹੀਂ ਕੀਤਾ। ਉਹਨਾਂ ਨੇ ਨਾਰਮਲ ਲੋਕਾਂ ਨੂੰ ਚੱਕਿਆ, ਉਹਨਾਂ ਤੇ ਐਡਾਂ ਬਣਾਈਆਂ ਕਿ ਬਈ ਤੁਸੀਂ ਮਿਸ ਕੀਤਾ ਸਾਨੂੰ, ਅਸੀਂ ਵੀ ਤੁਹਾਨੂੰ ਮਿਸ ਕੀਤਾ, ਦੇਖੋ ਅਸੀਂ ਵਾਪਸ ਆ ਗਏ ਹਾਂ। ਦੂਜੀ ਉਹਨਾਂ ਨੇ ਸਨੈਪਡੀਲ ਦੇ ਉੱਪਰ ਇੱਕ ਇੰਟਰੋਡਕਸ਼ਨ ਕਿਟਸ ਲਾਂਚ ਕੀਤੀਆਂ ਸੀਗੀਆਂ ਕਿ ਪਹਿਲੇ ਕੁਝ ਲੋਕਾਂ ਨੂੰ ਮਿਲਣਗੀਆਂ ਐਂਡ ਵਿਦ ਇਟ ਮਿੰਟਸ ਆਈ ਥਿੰਕ 60,000 ਵੈਲਕਮ ਕਿਟਸ ਵਰ ਸੋਲਡ ਆਊਟ। ਦ ਥਰਡ ਥਿੰਗ ਦੈਟ ਦੇ ਡਿਡ, ਰੂਰਲ ਅਰਬਨ ਦੀ ਸਟ੍ਰੈਟੇਜੀ ਫੋਲੋ ਕੀਤੀ। 2015 ਦੇ ਉਸ ਬੈਨ ਤੋਂ ਪਹਿਲਾਂ ਮੈਗੀ ਤੁਹਾਨੂੰ ਸਿਟੀਜ਼ 'ਚ ਮਿਲਦੀ ਸੀ, ਇਟ ਵਾਸ ਅ ਸਿਟੀ ਫੂਡ। 2015 ਤੋਂ ਬਾਅਦ ਇਹਨਾਂ ਨੇ ਇਹਨੂੰ ਰੂਰਲ ਵਿਲੇजेस 'ਚ ਪਹੁੰਚਾਉਣਾ ਸ਼ੁਰੂ ਕਰਤਾ। ਰੂਰਲ ਵਿਲੇजेस 'ਚ ਪਹੁੰਚਾਉਣਾ ਵਾਸ ਡਿਫਿਕਲਟ ਬਿਕੋਜ਼ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਪਿੰਡਾਂ ਦੀਆਂ ਸੜਕਾਂ ਖਰਾਬ ਹੁੰਦੀਆਂ ਨੇ। ਜਿਹੜੇ ਛੋਟੇ ਸਟੋਰਸ ਹੁੰਦੇ ਆ ਪਿੰਡਾਂ ਤੇ, ਲਿਟਰਲੀ ਇੱਕ ਬੰਦਾ ਜਾਂਦਾ ਹੈ ਡਿਸਟ੍ਰੀਬਿਊਟਰ, ਉਹ ਜਾ ਕੇ ਪਹਿਲਾਂ ਤੁਹਾਡਾ ਆਰਡਰ ਲਿਖਦਾ ਹੈ, ਫਿਰ ਉਹ ਵਾਪਸ ਆਂਦਾ ਹੈ, ਫਿਰ ਉਹ ਆਰਡਰ ਕੰਪਨੀ ਨੂੰ ਲਿਖਦਾ ਹੈ, ਫਿਰ ਉਹ ਪਿੰਡਾਂ ਦੇ ਸਟੋਰਸ ਤੇ ਪਹੁੰਚਾਉਂਦਾ ਹੈ। ਨੈਸਲੇ ਨੇ ਕਿਆ ਕੀਤਾ, ਇੱਕ app ਕੱਢਤੀ। The app still runs. When I was researching, it was very interesting to know, and that app is called Nesmitra. ਹੁਣ Nesmitra app ਹਰ ਵਿਲੇਜ ਦੇ ਛੋਟੇ ਤੋਂ ਛੋਟੇ ਸਟੋਰਸ ਦੇ ਵਿੱਚ ਲੋਕਾਂ ਤੋਂ ਇੰਸਟਾਲ ਕਰਵਾਤੀ। ਹੁਣ ਵਿਲੇਜਰ ਨੂੰ ਡਿਸਟ੍ਰੀਬਿਊਟਰ ਕੋਲ ਜਾ ਕੇ ਜਾਂ ਡਿਸਟ੍ਰੀਬਿਊਟਰ ਨੂੰ ਉਹਦੇ ਕੋਲ ਕਾਪੀ ਪੈਨਸਲ ਚੱਕ ਕੇ ਆ ਕੇ ਆਰਡਰ ਨਹੀਂ ਲਿਖਣਾ ਪੈਂਦਾ, ਐਪ 'ਚ ਹੀ ਆਰਡਰ ਦੇ ਦਿੰਦੇ ਆ। ਐਂਡ ਬਿਕੋਜ਼ ਉਹ ਐਪ ਦਾ ਡੇਟਾ ਨੈਸਲੇ ਕੋਲ ਜਾਂਦਾ ਤਾਂ ਨੈਸਲੇ ਇਹਨਾਂ ਨੂੰ ਕਹਿ ਸਕਦਾ ਹੈ ਕਿ ਜੀ ਅੱਛਾ ਓਕੇ, ਤੁਹਾਡੇ ਰੀਜਨ ਦੇ ਵਿੱਚ ਤੁਸੀਂ ਇਹ ਬਹੁਤ ਜ਼ਿਆਦਾ ਲੈਂਦੇ ਹੋ, ਤਾਂ ਨੈਸਲੇ ਉਹਨੂੰ ਸੁਜੈਸਟ ਕਰ ਦਿੰਦਾ ਕਿ ਓਕੇ ਜੀ ਤੁਹਾਡੇ ਏਰੀਆ ਦੇ ਵਿੱਚ ਆਹ ਬਹੁਤ ਚੱਲਦਾ ਤਾਂ ਇਸ ਤੇ ਅਸੀਂ ਡਿਸਕਾਊਂਟ ਲਗਾ ਰਹੇ ਹਾਂ, ਤੁਸੀਂ ਇਹਦੀ 5 ਪੇਟੀ ਲੈ ਲਓ ਸਾਡੇ ਤੋਂ। ਜਿੱਥੇ 0 ਵਿਲੇजेस ਸੀਗੀਆਂ, ਅੱਜ ਦੀ ਡੇਟ ਦੇ ਵਿੱਚ ਨੈਸਲੇ ਕੋਲ 2,09,000 ਵਿਲੇजेस ਹਨ ਜਿੱਥੇ ਉਹ ਮੈਗੀ ਸਪਲਾਈ ਕਰਦੇ ਆ ਆਪਣੀ ਐਪ ਦੇ ਥਰੂ। ਹੋਰ ਉਹਨਾਂ ਨੇ ਰੂਰਲ ਪੋਪੂਲੇਸ਼ਨ ਨੂੰ ਕੈਪਚਰ ਕਰਨ ਨੂੰ ਕਿਆ ਕੀਤਾ, ਉਹਨਾਂ ਨੇ ਇੰਟਰਸਟਿੰਗ ਫਲੇਵਰਸ ਕੱਢਣੇ ਸ਼ੁਰੂ ਕਰਤੇ। ਮਨਚੂਰੀਅਨ, ਮਾਂਚਾਓ, ਵੈਜੀ, ਜਿਹੜੇ ਰੂਰਲ ਲੋਕਾਂ ਲਈ ਐਕਸੈਸਿਬਲ ਹੀ ਨਹੀਂ ਸੀਗੇ ਫਲੇਵਰਸ, ਉਹਨਾਂ ਲਈ ਐਕਸੈਸਿਬਲ ਬਣਾਤੇ। ਇਹਦੇ ਕਰਕੇ ਉਹਨਾਂ ਦੇ ਹੋਰ ਪ੍ਰੋਡਕਟਸ ਵੀ ਰੂਰਲ ਏਰੀਆਜ਼ ਵਿਕਣ ਲੱਗ ਪਏ। ਸੋ ਦਿਸ is how Maggi bounced back after the 2015 crisis. Like I promised you कि मैं ਤੁਹਾਨੂੰ ਦਿਖਾਉਂਗੀ ਮੇਰੀ hostel ਵਾਲੀ ਮੈਗੀ ਦੀ ਰੈਸਿਪੀ, ਔਰ while I'm making this we will talk about a few takeaways because I think ਕਿ ਕੋਈ ਵੀ product ਐਵੇਂ ਨਹੀਂ ਬਣ ਜਾਂਦਾ। Companies think about a lot of things. ਮੈਗੀ, ਚਮਚ, ਔਰ ਆਪਾਂ ਪਾਵਾਂਗੇ ਪਾਣੀ। ਟੇਸਟ ਮੇਕਰ ਨਹੀਂ ਮੈਂ ਪਾਇਆ। ਹੁਣ ਇਹਨੂੰ ਭੁੱਲ ਜਾਓ ਫॉर 10-15 ਮਿੰਟਸ, ਕੁਝ ਕਰ ਲਓ। ਆਈ ਟੋਲਡ ਯੂ, ਮੈਂ ਤੁਹਾਨੂੰ ਥੋੜੇ ਇਨਸਾਈਟਸ ਦੱਸੂਗੀ। ਜਦ 1980s ਚ ਮੈਗੀ ਆਇਆ ਨਾ, ਮੈਗੀ ਦੀ ਟਾਰਗੇਟ ਕੰਜ਼ਿਊਮਰ ਉਹਨਾਂ ਨੇ ਇੱਕ ਮਦਰ ਬਣਾਈ
the mother who was a modern woman who was going out to work, ਉਹਨਾਂ ਨੇ ਉਹਨੂੰ ਟਾਰਗੇਟ ਕੀਤਾ ਔਰ ਉਹਨੂੰ ਕਿਆ ਵੇਚਿਆ? ਮੈਗੀ ਨਹੀਂ ਵੇਚੀ, ਉਹਨਾਂ ਨੇ ਟਾਈਮ ਵੇਚਿਆ ਉਹਨਾਂ ਨੂੰ। ਉਹ ਟਾਈਮ ਵੇਚਿਆ ਜਿਹੜਾ ਉਹਨੂੰ ਆਪਣੇ ਬੱਚੇ ਲਈ ਖਾਣਾ ਬਣਾਉਣ ਨੂੰ ਲੱਗਦਾ ਸੀਗਾ, ਐਂਡ ਸਪੈਸ਼ਲੀ ਇਨ ਦ ਈਵਨਿੰਗ ਜਦ ਬੱਚੇ ਸਕੂਲ ਤੋਂ ਵਾਪਸ ਆਏ, ਦੈਟ ਵਾਸ ਅ ਟਾਈਮ, ਬਿਕਾਜ਼ ਇੰਡੀਆ ਦੇ ਵਿੱਚ ਆਪਾਂ ਲੇਟ ਡਿਨਰ ਕਰਨ ਵਾਲੀ ਜਨਤਾ 8 ਵਜੇ ਕਰਦੇ ਆ, 9 ਵਜੇ ਕਰਦੇ ਆ, ਤਾਂ ਜਿਹੜਾ ਸਕੂਲ ਟਿਊਸ਼ਨ ਖੇਲਣ ਤੋਂ ਬਾਅਦ ਵਾਲਾ ਟਾਈਮ ਸੀਗਾ ਨਾ, ਦੈਟ 6 to 8 5 to 8 ਵਾਲਾ ਟਾਈਮ, ਉਸ ਦੇ ਵਿੱਚ ਇੰਡੀਆ ਰੀਅਲੀ ਨੀਡਡ ਸਮਥਿੰਗ, ਕਿਉਂਕਿ ਪਕੌੜੇ, ਸਮੋਸੇ, ਚਾਟ ਇਹੀ ਚੱਲਦਾ ਸੀਗਾ। ਕੋਈ ਬੱਚਿਆਂ ਲਈ ਇਹੋ ਜਿਹਾ ਸਨੈਕ ਨਹੀਂ ਸੀਗਾ ਜਿਹੜਾ ਬੱਚਾ ਆਪ ਖੜ ਕੇ ਬਣਾ ਲਵੇ। ਐਂਡ ਮੈਗੀ 2 ਮਿੰਟ ਨੂਡਲ ਕੋਈ ਵੀ ਬੱਚਾ ਬਣਾ ਸਕਦਾ ਸੀ ਆਪਣੇ ਲਈ। ਮੈਗੀ ਨੇ ਬਹੁਤ ਪ੍ਰੋਬਲਮ ਸੋਲਵ ਕੀਤੀਆਂ ਉਸ ਟਾਈਮ ਤੇ, ਕਿਉਂਕਿ ਤੁਸੀਂ ਇੱਕ ਮਾਡਰਨ ਵਰਕਿੰਗ ਮਦਰ ਨੂੰ ਉਹਦਾ ਇੱਕ ਟਾਈਮ ਵਾਪਸ ਕਰ ਰਹੇ ਸੀਗੇ। ਦੂਸਰੀ ਚੀਜ਼, ਤੁਸੀਂ ਉਹਨੂੰ ਆਪਣੇ ਗਿਲਟ ਤੋਂ ਬਚਾ ਰਹੇ ਸੀਗੇ, ਜਿਹੜਾ ਉਹਨੂੰ ਗਿਲਟ ਹੁੰਦਾ ਸੀਗਾ ਮੈਂ ਆਪਣੇ ਬੱਚੇ ਨੂੰ ਕੁਝ ਖਾਣਾ ਨਹੀਂ ਦੇ ਰਹੀ। ਯੂ ਵਰ ਮੇਕਿੰਗ ਕਿਡਸ ਹੈਪੀਅਰ ਬਿਕਾਜ਼ ਇਟ ਵਾਸ ਅ ਡਿਲੀਸ਼ੀਅਸ ਟ੍ਰੀਟ। ਦੈਟਸ ਹਾਊ ਮੈਗੀ ਕੈਪਚਰਡ ਦ ਮਾਰਕੀਟ। ਦੂਸਰੀ ਚੀਜ਼, ਇਸ ਟਾਈਮ ਮੈਗੀ MSG ਦੀ ਜਗ੍ਹਾ INS 627 ਐਂਡ 631 ਯੂਜ਼ ਕਰ ਰਿਹਾ ਹੈ, ਜੋ ਆਈ ਥਿੰਕ MSG ਨੂੰ ਪਰਫੈਕਟਲੀ ਰਿਪਲੇਸ ਇਸ ਤਰ੍ਹਾਂ ਕਰ ਦਿੰਦਾ ਹੈ ਕਿ ਤੁਹਾਨੂੰ ਉਮਾਮੀ ਵੀ ਫੀਲ ਹੋਵੇ, ਬਟ MSG ਦੇ ਸੋ ਕਾਲਡ ਸਾਈਡ ਇਫੈਕਟਸ ਜਿਹੜੇ ਆ ਉਹ ਨਾ ਆਣ। ਨਾਓ ਵੀ ਕਮ ਬੈਕ ਟੂ ਮਾਈ ਹੋਸਟਲ ਵਾਲੀ ਮੈਗੀ ਦੈਟ ਹੈਲਪ ਮੀ ਸਰਵਾਈਵ। ਹੁਣ ਨਾ ਤੁਸੀਂ ਦੇਖੋ, ਯੂ ਹੈਵ ਟੂ ਸੀ, ਇਹਨੂੰ ਹੁਣ ਜਦ ਮੈਂ ਦਬਾ ਰਹੀ ਹਾਂ ਨਾ ਤਾਂ ਈਜ਼ੀਲੀ ਦਬ ਰਹੀ ਹੈ, ਦੇਖੋ ਕੜਕ ਕੜਕ ਦੀ ਆਵਾਜ਼ ਨਹੀਂ ਆਏਗੀ ਤੁਹਾਨੂੰ। ਇਸ ਤੋਂ ਬਾਅਦ ਆਪਾਂ ਕੀ ਕਰਾਂਗੇ, ਜਿਹੜਾ ਇਹ ਪਾਣੀ ਹੈ ਇਹਨੂੰ ਆਪਾਂ ਨਿਕਾਲ ਦਾਂਗੇ, ਸਾਰਾ ਕੱਢ ਦੇਣਾ, ਪਾਣੀ ਨਿਕਲ ਗਿਆ। ਦਿਸ ਇਜ਼ ਵਾਟ ਇਟ ਲੁਕਸ ਲਾਈਕ। ਹੁਣ ਇਸ ਦੇ ਵਿੱਚ ਆਪਾਂ ਕੀ ਕਰਾਂਗੇ, ਆਪਣਾ ਫੇਵਰੇਟ ਟੇਸਟ ਮੇਕਰ ਲਵਾਂਗੇ, ਇਹਨੂੰ ਪਾ ਦਿਓ ਟੇਸਟ ਮੇਕਰ ਨੂੰ, ਔਰ ਫਿਰ ਤੁਸੀਂ ਇਹਨੂੰ ਕਰ ਲਓ ਮਿਕਸ। ਦੇਖੋ ਤੁਸੀਂ ਗਰਮ ਪਾਣੀ ਨਾਲ ਵੀ ਇਹ ਕਰ ਸਕਦੇ ਹੋ, ਬਟ ਗਰਮ ਪਾਣੀ ਨਾਲ ਮੈਂ ਨੋਟਿਸ ਕੀਤਾ ਜ਼ਿਆਦਾ ਪੱਕ ਜਾਂਦਾ ਹੈ ਨੂਡਲ। ਐਂਡ ਇਹਦਾ ਮਜ਼ਾ ਹੀ ਇਸ 'ਚ ਹੈ ਕਿ ਥੋੜਾ ਥੋੜਾ ਕੱਚਾ ਰਵੇ, ਥੋੜਾ ਥੋੜਾ, ਬਿਲਕੁਲ ਥੋੜਾ ਥੋੜਾ, ਦੇयर ਸ਼ੁਡ ਬੀ ਅ ਬਾਈਟ ਟੂ ਇਟ, ਜਿਵੇਂ ਪਾਸਤੇ 'ਚ ਕਹਿੰਦੇ ਆ ਨਾ ਆਪਾਂ, ਅਲ ਦੰਤੇ ਹੋ ਜਾਵੇ। ਐਂਡ ਲੈਟਸ ਟਰਾਈ ਦਿਸ। I still love it. ਮੇਰਾ ਕਦੀ ਰਾਤ ਨੂੰ ਮੈਗੀ ਖਾਣ ਦਾ ਜੇ ਮਨ ਕਰਦਾ, I never make the traditional Maggi. I always make this. ਜਿਹਦਾ effort ਘੱਟ ਹੈ, it's so good. If you all enjoyed the origin story of Maggi, I love doing these deep dives about foods. I think it's so interesting to know ਕਿਵੇਂ ਬਣੇ, ਕਿਆ ਹੋਇਆ। Do follow the channel. Like, share, subscribe, ਜੋ ਵੀ ਕਰਨਾ ਹੁੰਦਾ YouTube ਤੇ ਕਰ ਦਿਓ ਯਾਰ, so that I know you're enjoying it and I'll make more of these then. And definitely try this at home.